एक बच्चे का सवाल सी कि 18वीं सदी का प्रचार सी, बड़ा सार्थक प्रचार सी, उहदा असर हुंदा सी। अज टैलीविजन पर बहुत गुरबाणी चल रही है, बहुत कीर्तन के समागम हो रहे हैं, बहुत वड्डे वड्डे नगर कीर्तन हो रहे हैं, पर उहो जे सिख नहीं मिलते जिहो जे सिख 18वीं सदी विच सन। इहदा कारण की है? ਜਿਹੜੇ ਬੱਚੇ ਨੂੰ ਪਹਿਲਾ मौका नहीं मिलिया। हाँ बेटा बोलो, जो बच्चा खड़ा होया बोलो, शाबाश। सर ਜਦੋਂ ਪਹਿਲੇ 18ਵੀਂ ਸਦੀ ਦੇ ਸਿੱਖ ਸੀ ਉਹ ਗੁਰੂ ਜਿਹੜੀ ਸਿਧਾਂਤ ਸੀ ਗੁਰੂ ਦੇ ਉਹਨਾਂ ਤੇ ਚੱਲਦੇ ਸੀ। ਜਿਹੜੇ ਹੁਣ ਅੱਜ ਦੇ ਟਾਈਮ ਦੇ ਸਿੱਖ ਨੇ ਜੀ ਉਹ ਉਹਨਾਂ ਦੇ ਸਿਧਾਂਤਾਂ ਤੇ ਨਹੀਂ ਚੱਲਦੇ, ਉਹ ਆਪਦੇ ਰੂਲ ਨਵੇਂ ਨਵੇਂ ਕੱਢ ਰਹੇ ਨੇ, ਤਾਂ ਕਰਕੇ ਹੀ ਹੁਣ ਉਹ ਹੋ ਰਹੀ। बेटा ਜਿਹੜੇ ਉਹ ਸਿੱਖ ਸਨ ਨਾ, ਜਿਹੜੀ ਗੱਲ ਕਹਿੰਦੇ ਸਨ ਉਹ ਗੱਲ ਕਰਦੇ ਸਨ, ਤੇ ਅਸੀਂ ਕਹਿੰਦੇ ਜ਼ਰੂਰ ਆ, ਕਿਤਾਬਾਂ ਪੜ੍ਹ ਕੇ ਭਾਸ਼ਣ ਤਿਆਰ ਕਰਕੇ ਆ ਜਾਂਦੇ ਆ, ਬੜੇ ਸੋਹਣੇ ਸੋਹਣੇ ਡਾਇਲੋਗ ਬੋਲ ਕੇ ਡੈਕਲਾਮੇਸ਼ਨ ਕੰਟੈਸਟ ਡਿਬੇਟ ਮੁਕਾਬਲੇ ਜਿੱਤ ਲੈਂਦੇ ਆ, ਪਰ ਇਹ ਪਤਾ ਹੀ ਨਹੀਂ ਹੁੰਦਾ ਕਿ ਜਿਹੜੀ ਗੱਲ ਮੈਂ ਬੋਲ ਰਿਹਾ ਮੈਂ ਕਰਨੀ ਵੀ ਹੈ। ਜੋ ਪ੍ਰਾਤਨ ਸਿੰਘ ਸਨ, ਗੁਰੂ ਸਾਹਿਬ ਨੇ ਉਹਨੂੰ ਇਹ ਸਮਝਾਇਆ ਸੀ, ਉਹਨਾਂ ਨੂੰ ਇਸ ਗੱਲ ਦੀ ਸਮਝ ਸੀ ਕਿ ਜਿਹੜੀ ਗੱਲ ਕਹਿਣੀ ਹੈ ਉਹ ਕਰਨੀ ਹੈ। ਉਹ ਕਹਿਣੀ ਤੇ ਕਥਨੀ ਦੇ ਪੂਰੇ ਸਨ, ਉਹਨਾਂ ਦੇ ਬਿਨ ਬੋਲਿਆਂ ਵੀ ਉਹਦਾ ਪ੍ਰਭਾਵ ਰਹਿੰਦਾ ਸੀ। ਤੇ ਅੱਜ ਦੇ ਮੇਰੇ ਵਰਗੇ ਲੋਕ ਜਿਹੜੇ ਗੱਲਾਂ ਕਰਦੇ ਨੇ ਉਹ ਗੱਲਾਂ ਹੀ ਕਰਦੇ ਨੇ, ਜੀਵਨ ਦੀ ਘਾਟ ਹੋਣ ਕਾਰਨ, ਰੋਲ ਮਾਡਲ ਲਾਈਫ ਨਾ ਹੋਣ ਕਰਕੇ ਉਹਦਾ ਅਸਰ ਨਹੀਂ ਹੁੰਦਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।